سید منظور حسین شاہ کوٹ دو، ان کے بعد علامہ مختار حسین قومی بکر۔ مہربانی مرشد، دست دعا برے حجت خدا۔ بسم اللہ الرحمن الرحیم۔ اللہم کن ولیک الحجت ابن الحسن صلواتک علیہ وعلی آبائہ، حاضر ساعت وفی کل ساعت، ولی و حافظ و قائد و ناصر و دلیل و عین حتی تسکنہ، ارزقا طول و تمت فیہا تاویلا۔ بسم اللہ الرحمن الرحیم۔ رب انی مغلوب فانتصر بحق سیدہ فاطمہ الزہرا سلام اللہ علیہ۔ مالک اللہ شہنشاہ کربلا دا صدقہ، بادشاہ حسین دے جتنے عزادار جتنے قدمہ تو بادشاہ دے ذکر ٹورن ٹورایا قبول و منظور فرما۔ مالک اللہ شہنشاہ کربلا دی غربت بھرے ذکر چ آمن والے مومنین کوئی بیمار تے صحت عطا فرما، جو مومنین مقروض ہیں انہاں دے قرضے ادا فرما، پریشان حال مومنین دیاں پریشانیاں دور فرما، جو مومنین قید ہیں بالخصوص سن مذہب حق دے قیدی دریا خان والے اسیر من جملہ جتنے بھی مذہب ملت دے قیدی ہیں، مالک اللہ رہائی نصیب فرما۔ مالک جتنے آئے بیٹھے میں ناچی سمیت، جتنے دلوں دی حسرت حسین بادشاہ دی زواری نصیب فرما۔ بانی مجلس برادر محترم سردار رضوان حیدر خان بلندی دے تمام لنگر نظر و نیاز کر اخراجات و طفیل سرکار محمد و آل محمد اپنے عظیم دربار قبول تے منظور فرما۔ مالک اللہ بھائی جان دے مار رزق برکت عطا فرما۔ کوشش کرائے ہر بندہ آمین اکھائے۔ مجلس دا آغاز ہے، مالک ساڈی لکھاں کروڑاں دی التجا بھی ہے، دعا بھی ہے، ساڈے حقیقی وارث دا ظہور فرما۔ بارہویں بادشاہ دا صدقہ ساڈی قوم کو ساڈی ملت کو آپس وچ اتفاق و اتحاد نصیب فرما۔ جتنی منگیاں دعائیں یا جتنی عزاداراں دے دلاں دے وچ نیک دعائیں ہیں، میرا مالک کر چ قبول بے حق علی و بطول۔ اللہم صلی علی محمد و آل محمد و عجل فرج آل محمد۔ جڑے جڑے بندے کو جتنی غرض مدینے والے سیدان نالو اتنی اونچی صلوات پڑھے۔ نعرہ تکبیر اللہ اکبر، نعرہ رسالت یا رسول اللہ، نعرہ حیدری یا علی مولا مشکل کشا علی علیہ الصلوۃ والسلام، حسینیت تسا آزادار زندہ باد، ورد بنا کے سنا کر کے سجا کے، حسینیت زندہ باد، یزیدیت مرد آباد، محمد و اہل بیت محمد دشمنہ تے لانات، پاک بی بی دی عزت دے اتے ہکا پڑھو، سارے با جماعت ہو کے سونی سلوات پڑھو۔ کوئی طول تقریر نہیں، کوئی خطبہ نہیں، کوئی فضائل نہیں، استقبال محرم دی مجلس ہے، جلسے دی مجلس ہے۔ میرے بعد بادشاہ دے بہت سونے مدا خان، عزت والے مدا خان سائیں دے ادب دی دنیا دا شاہکار ذاکر بابا سید منظور حسین شاہ صاحب، قبلہ مولانا مختار حسین قومی صاحب ممبر تے تشریف فرمائیں، میں انہاں کن بھی دعا گھننا چاہنا تے تھوڑے کن بھی دعا گھننا چاہنا۔ دعا اللہ دربار بھائی عرفان، بس پہلا لفظ ہی مصائب دا ڈامی دی راتے باب جی، زیادہ زیادہ ترے چار منٹاں دا جملہ تھوڑی جلدی کو مد نظر رکھ دے ہوئے۔ ڈامی دی راتے دریا دی کندھی تو ٹردا آندا ہے، بزرگ مقدمین ایویں پڑھدے ہونے ان روندا ہی آندا ہے، ہتھ افسوس دے مل کے ہتھاں تے ہتھ لا کے آدھا آندا ہے، ہورا کیا کیتو ہی زندگی ہو گئی، نوکرا بابا نوکرا چاچا کیا کیتو ہی، کیوں وندو ہی،
अपने आप रो रो के आधा आंदा है नतू आने ना अली दियां धियां दे जंगल च वैन बुलंद थी वेना। वाह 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 नौकर ना सही नौकर ना नौकर ना चाचा सरदार खान लख दफा भाई नौकर सही नतू आने आ ना मासूमा दे वैन बुलंद थी वेना। दूर करीब दे अज़ादारो जिन्हां दी तवज्जो मेरे लिए बस है जिक्र को तरजीह दीती करो ਇਹ ਵਾਸਤੇ ਮਾਰ ਪੈ ਖਾਂਦੇ ਆ ਜ਼ਾਕਿਰ ਕੋ ਨਾ ਮੈਂ ਤੁਹਾਡੇ ਮਿਆਰ ਦਾ ਜ਼ਾਕਿਰ ਨਾ ਹੋ ਸਾਂ ਮੈਂ ਕੋਈ ਅਲਮ ਅੱਬਾਸ ਦੀ ਕਸਮ ਮੈਂ ਜ਼ਿਕਰ ਉਹਨਾਂ ਦਾ ਕਰਨਾ ਪਿਆ ਜਿਨ੍ਹਾਂ ਦੇ ਦਰਦ ਅੰਬਿਆ ਵੀ ਸਵਾਲੇ ਹਨ ਫਜ਼ਾਇਲ ਜਿਵੇਂ ਦਿਲ ਆ ਕੇ ਸੁਣਾ ਕਰ ਮਸਾਇਬ ਮਜ਼ਲੂਮ ਦੇ ਗਰੀਬ ਬਣ ਕੇ ਬੈਠਾ ਕਰ ਜਿਹੜੀ ਜ਼ਿੰਦਗੀ 'ਚ ਕਬੂਲ ਲਿਵੀ ਥਈ ਉਹ ਦੁਆ ਇੱਥੇ ਮੰਗੀ ਕਰ ਕਿਉਂਕਿ ਬਜ਼ੁਰਗਾਂ ਦੇ ਦਿੱਤੇ ਹੋਏ ਸਬਕ ਹਨ ਜਿਹੜੀ ਦੁਆ ਕਿੱਥਾਂ ਹੀ ਕਬੂਲ ਨਹੀਂ ਥੀਂਦੀ ਉਹ ਜ਼ਿਕਰ ਹੁਸੈਨ 'ਚ ਪੂਰੀ ਥੀਂਦੀ ਹੈ। ਦੁਆਵਾਂ ਦੀ ਕਬੂਲੀਅਤ ਦੀ ਜਾਹੇ ਜਿਹਦਾ ਨਾਮ ਹੈ ਮਜਲਿਸ ਹੁਸੈਨ। ਜਿਹਨਾਂ ਬੰਦਾ ਦੀ ਤਵੱਜੋ ਮੇਰੇ ਨਾਲ ਰਲ ਆਈਏ ਆਪਣੇ ਆਪ ਕੋ ਆਦਾਂ ਦੇ ਹੁਣ ਕੋਸ਼ਿਸ਼ ਵੀ ਕਰਨਾ ਬਚਦਾ ਗਰੀਬ ਤਾਂ ਵੀ ਨਹੀਂ। ਚਲੋ ਆਪਣੀ ਅਕਬਤ ਸੰਵਾਰ ਨੌਕਰ ਆ ਚਾਚਾ ਨੌਕਰ ਆ ਬਾਈ ਜਾਨ ਲੱਖ ਦਫਾ ਆਖਾਂ ਚਲੋ ਆਪਣੀ ਅਕਬਤ ਸੰਵਾਰ ਵੰਜ ਗਰੀਬ ਕੋਨ ਮਾਫੀ ਮੰਗ। ਦਰਿਆ ਦੀ ਕੰਧੀ ਤੇ ਬਾਬਾ ਜੀ ਦਰਿਆ ਦੀ ਕੰਧੀ ਤੇ ਆ ਕੇ ਪਾਣੀ 'ਚ ਹੱਥ ਪਾਇਆ ਸੀ ਕਬਰਾਂ ਮੁਨਵਰੋਂ ਮੈਨੂੰ ਬਜ਼ੁਰਗਾਂ ਦੀਆਂ ਬੜੇ ਸੋਹਣੇ ਸੋਹਣੇ ਲਫ਼ਜ਼ਾਂ ਦੇ ਗੁਲਦਸਤੇ ਤਿਆਰ ਕਰ ਗਏ ਹਨ। ਉਹ ਫਰਮਾਉਂਦੇ ਉਹਨਾਂ ਜਿਹੜੇ ਪਾਣੀ 'ਚ ਹੱਥ ਪਾਤਾ ਸੀ ਪਾਣੀ ਦੀ ਇੱਕ ਇੱਕ ਲਹਿਰ 'ਚ ਆਵਾਜ਼ ਆਈ ਹੋਰ ਸ਼ਰਮ ਨਹੀਂ ਆਉਂਦਾ ਪਾਣੀ ਮੇਰਾ ਹੱਕ ਮਾਹਰੇ ਸਮਝ ਪਈ ਆਉਂਦੀ ਮੇਰੇ ਲਫ਼ਜ਼ਾਂ ਦੀ ਨੌਕਰ ਆ ਸਹੀ ਪਾਣੀ ਮੇਰਾ ਹੱਕ ਮਾਹਰੇ ਚੰਦ ਕਦਮ ਪਿੱਛੇ ਹਟਾਏ ਦੇਖਿਆ ਦੇ ਕੌਣ ਮਸਤੂਰ ਹੈ ਕੌਣ ਬੀਬੀ ਹੈ ਸੁਣ ਸੋ ਜਵਾਬ ਮਖਦੂਮਾ ਦੀ ਆਵਾਜ਼ ਪਈ ਆਉਂਦੀ ਹੈ ਹੋਰ ਨਿਵੀ ਸੁਝਾਤਾ ਮੈਂ ਮੁਹੰਮਦ ਦੀ ਧੀ ਹਾਂ ਅੱਖਾਂ 'ਤੇ ਹੱਥ ਦੇ ਕੇ ਜ਼ਮੀਨ ਵਾਲੇ ਪਾਸੇ ਨਿਜਾ ਕੇ ਦੇਖਿਆ ਤਾਂ ਬੀਬੀ ਤੁਸਾਂ ਤਾਂ ਮੇਰੇ 'ਤੇ ਨਾਰਾਜ਼ ਹੋ ਸੋ ਆਲੀਆ ਦੀ ਮਾਂ ਦੀ ਆਵਾਜ਼ ਪਈ ਆਉਂਦੀ ਹੈ ਹੋਰ ਕਦਾਂ ਸੁਣਈ ਮਾਵਾਂ ਹੀ ਪੁੱਤਰਾਂ 'ਤੇ ਨਾਰਾਜ਼ ਥੀਂਦੀਆਂ ਹਨ ਲੱਜ ਪਾਲੀ ਬੈਠੇ ਸੋਨੇ ਮਾਵਾਂ ਹੀ ਪੁੱਤਰਾਂ 'ਤੇ ਨਾਰਾਜ਼ ਥੀਂਦੀਆਂ ਹਨ ਬੀਬੀ ਤੁਸਾਂ ਮੈਂ ਜੈ ਗੁਨਾਹਗਾਰ ਕੋ ਪੁੱਤਰ ਸਦਾਏ ਮੇਰੀ ਸਹਿਣ ਦੀ ਆਵਾਜ਼ ਆਉਂਦੀ ਹੈ ਹੋਰ ਮੈਂ ਤਾਂ ਕੋਈ ਸਿਰਫ ਪੁੱਤਰ ਨਹੀਂ ਸਦਾ ਮੈਂ ਤਾਂ ਤੇਰੇ ਵਾਸਤੇ ਰੁਮਾਲ ਹੀ ਬਣਾ ਕੇ ਰੱਖ ਆਈ ਹਾਂ। ਵਾਹ ਵਾਹ ਮਜਲਿਸ ਦਾ ਆਗਾਜ਼ ਹੈ ਨੌਕਰ ਆ ਸਹੀ ਨੌਕਰ ਲੱਖ ਦਫਾ ਕੇ ਮੇਰੇ ਪਿਆਰੇ ਵੀਰ ਮੇਰੇ ਇੱਜ਼ਤ ਵਾਲੇ ਵੀਰ ਭਾਈ ਰਿਜ਼ਵਾਨ ਖਾਨ ਦਾ ਇਹ ਤਮਾਮ ਕਬੂਲ ਓ ਮਨਜ਼ੂਰ ਹੋਵੇ। ਬਾਦਸ਼ਾਹ ਹੁਸੈਨ ਜ਼ਿਕਰ ਪਾਕ ਦਾ ਸਦਕਾ ਭਾਈ ਜਾਨ ਦੇ ਮਾਰ ਰਿਜ਼ਕ 'ਚ ਬਰਕਤ ਅਤਾ ਫਰਮਾਵੇ। ਆਵਾਜ਼ ਪਈ ਆਉਂਦੀ ਹੈ ਹੋਰ ਮੈਂ ਤੇਰੇ ਕਿਤੇ ਰੁਮਾਲ ਬਣਾ ਕੇ ਰੱਖ ਆਈ ਹਾਂ ਹੋਰ ਦੀ ਆਵਾਜ਼ ਆਉਂਦੀ ਹੈ ਬੀਬੀ ਮੈਂ ਲਜਪਾਲ ਕੋਲ ਮਾਫ਼ੀ ਮੰਗਣ ਵਹਿੰਦਾ ਮੈਂ ਕੋਈ ਮਾਫ਼ੀ ਗਿਣਾ ਦਿੰਦੇ ਹੋ ਮੈਂ ਕੋਈ ਮਾਫ਼ੀ ਗਿਣਾ ਦਿੰਦੇ ਹੋ। ਮਖਦੂਮਾ ਦੀ ਆਵਾਜ਼ ਪਈ ਆਉਂਦੀ ਇਸ ਜੁਮਲੇ 'ਤੇ ਤਵੱਜੋ ਕਰਾਂ ਮੈਂ ਇੱਕ ਵਹਿਣ ਪੜ੍ਹਨਾ ਚਾਹੁੰਦਾ ਮਖਦੂਮਾ ਦੀ ਆਵਾਜ਼ ਪਈ ਆਉਂਦੀ ਹੋਰ ਇਹਨੂੰ ਤੂੰ ਵੰਜ ਉਹਨੂੰ ਮੈਂ ਆਉਂਦੀ ਹਾਂ ਤੇ ਕੋਈ ਪੁੱਤ ਹੀ ਕੋਈ ਵੱਡਾ ਲਜਪਾਲ ਵੀ ਜ਼ੈਨਬ ਦਾ ਤਸਾ ਵਿਆਹ ਗੁਜ਼ਰੀਆਂ ਯਾਦ ਨਹੀਂ ਦੇਵੇਂਦਾ ਤੂੰ ਵੰਜ ਤੇ ਰਾਹ ਪਈ ਆ ਦੇ ਮੇਰੇ ਵਤਨ ਦੇ ਸਰਦਾਰੋ ਭਾਈ ਜੰਗੀਰ ਹੁਸੈਨ ਤੁਰ ਪਈਏ ਬਾਬੂ ਹੋ ਕੇ ਬਜ਼ੁਰਗਾਂ ਦੇ ਆਉਂਦੇ ਹਨ ਆਪਣੇ ਆਪ ਕੋ ਅਦੇ ਪਹਿਲੇ ਆਪਣੇ ਖੇਮੇ 'ਚ ਵੰਨ ਤਰੇ ਖੇਮੇ ਨੂੰ ਮੈਂ ਇੱਕੇ ਖੇਮੇ ਦੀ ਗੱਲ ਕਰੇ ਨਾ ਉੱਥੇ ਹੀ ਵਹਿਣ ਮੇਰੇ ਬਜ਼ੁਰਗਾਂ ਕੋ ਜਲਦੀ ਹੈ ਉਹਨਾਂ ਮੈਂਬਰ ਉਹਨਾਂ ਦੇ ਹਵਾਲੇ ਕਰੇ ਨਾ ਅਸਾਂ ਤਾਂ ਬਾਣੀ ਦੀ ਹੈਸੀਅਤ ਨਾਲ ਹਾਜ਼ਰ ਹੈ ਤੁਰ ਪਈਏ ਪਹਿਲੇ ਪਹਿਲੇ ਖੇਮੇ ਚਾਹੇ ਇਹਦੇ ਜਵਾਨ ਪੁੱਤਰ ਦਾ ਖੇਮੇ ਤਲਵਾਰ ਸਾਫ਼ ਬੈਠਾ ਕਰੇਂਦੇ ਅੱਖੀ 'ਚ ਹੰਝੂ ਹੀ ਰੋਂਦੇ ਹੀ ਬੈਠੇ ਭਾਈ ਜਾਨ ਤੇ ਰੋ ਰੋ ਕੇ ਆਦਾ ਬੈਠੇ ਨੀ ਚੜ੍ਹਸੀ ਤੇ ਅਕਬਰ ਤੋਂ ਪਹਿਲੇ ਲਾਸਾ। ਵਾਹ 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 ਬੜੀ ਕਬੂਲੀਅਤ ਅਲੀ ਮਜਲਿਸ ਬੜੀ ਰੂਹਾਨੀਅਤ ਅਲੀ ਨੀ ਚੜ੍ਹਸੀ ਅਲੀ ਅਕਬਰ ਤੋਂ ਪਹਿਲੇ ਲਾਸਾ ਹੋਰ ਅੱਗੇ ਜੋ ਆਵਿਆ ਚਾਚਾ ਆਸ਼ਕ ਹੁਸੈਨ ਕਦੀਮੀ ਅਜ਼ਾਦਾਰ ਹੋ ਬਜ਼ੁਰਗਾਂ ਕੋਲ ਸੁਣੀ ਵਧੇ ਹੋ ਅੱਗੇ ਜੋ ਆਵਿਆ ਪੁੱਤਰ ਅਦਬ ਦਾ ਸਲਾਮ ਹੀ ਕਰੇਂਦਾ ਹਾਂ ਫੌਜ ਦਾ ਸੀਨੀਅਰ ਅਫਸਰ ਸਮਝ ਕੇ ਸਲੂਟ ਹੀ ਕਰੇਂਦਾ ਹਾਂ ਨਿਆਜ਼ ਬਤੂਲ ਵਾਲੀ ਮਿਹਨਤ ਤਵੱਜੋ ਮੇਰੇ ਪਾਸੇ ਰੱਖਸਾ। ਅੱਜ ਜੋ ਆਇਆ ਨਾ ਪੁੱਤਰ ਉੱਠ ਕੇ ਸਲਾਮ ਕੀਤਾ ਨਾ ਸੀਨੀਅਰ ਅਫਸਰ ਸਮਝ ਕੇ ਸਲੂਟ ਬਲਕਿ ਇਤਨੇ ਤੱਕ ਵੀ ਜ਼ਿੰਮੇਦਾਰ ਆਲਮੇ ਦੀਨ ਦੇ ਜੁਮਲੇ ਉਹ ਪੜ੍ਹਦੇ ਆਏ ਹੋਰ ਸਲਾਮ ਕੀਤੇ ਪੁੱਤਰ ਜਵਾਬ ਤੱਕ ਨਹੀਂ ਦਿੱਤਾ ਦੇਖ ਕੇ ਤਾਂ ਤੂੰ ਭੁੱਲ ਗਏ ਮੈਂ ਫੌਜ ਦਾ ਸੀਨੀਅਰ ਅਫਸਰ ਅਫਸਰ ਨਾ ਸਮਝਿਆ ਮੈਂ ਤੇਰਾ ਪਿਓ ਤਾਂ ਹਾਂ
ਆ ਜਵਾਨ ਔਲਾਦ ਵਾਲੇ ਉਹ ਬਾਹੇ ਪਾਸੇ ਮੂੰਹ ਕਰਕੇ ਆਦਾ ਬਾਬਾ ਰਤੋ ਕੇ ਰਿਸ਼ਤੇ ਮੁੱਕ ਗਏ ਨੇ, ਤੁਸਾਂ ਸਾ ਕੋ ਦੁੱਖੇ 'ਚ ਰੱਖਿਆ, ਤੈ ਕੋ ਮਾਲ ਅਤੇ ਜ਼ਰ ਦੀ ਲੋੜ ਏ, ਮੈਂ ਕੱਲ੍ਹ ਅਲੀ ਅਕਬਰ ਤੋਂ ਪਹਿਲੇ ਲਾਵਣਾ ਏ। ਜਿਹੜੇ ਵੇਲੇ ਖੈਮਾ ਤੋਂ ਬਾਹਰ ਵਹਿੰਦਾ ਵਹਿਣ ਮੇ ਕੋ ਵੰਜਣ ਨਹੀਂ ਦੇਂਦੇ, ਖੈਮਾ ਤੋਂ ਬਾਹਰ ਉਹਦੀਆਂ ਤਰੇ ਭੇਣੀ ਦੇ ਵਹਿਣ ਪਿਆਂ ਦੇ, ਤੈ ਕੋ ਕਿਨ ਖਿਨ ਵੰਜੋ ਜਿਨ ਵਹਿੰਦੀਆਂ ਹੈ ਫੌਜਾਂ ਨੌਕਰਾਂ ਸਾਈਂ ਲੱਖ ਦਫ਼ਾ ਖਾ ਨੌਕਰਾਂ ਸਾਈਂ ਤੁਹਾਡੀ ਚਿੱਟੀ ਦਾੜੀ ਹੱਥ ਨਾ ਬੰਨੋ, ਨੌਕਰਾਂ ਨੌਕਰਾਂ ਜਵਾਨੀ ਨਸੀਬ ਉਹ ਵੀ ਬਸ ਝੁਰ ਪਈ ਹੈ। ਅਲਹਮਦ ਪੜੀਸ ਬਿਰਾ ਦਾ ਖੈਮਾ ਹੀ ਆ ਸੂਰਤ ਹਾਲ ਬਿਰਾ ਕੁਸੀਨ ਅੱਲਾ ਕੇ ਅਲਹਮਦ ਆਖਰੀ ਖੈਮੇ 'ਚ ਹੈ ਬਾਬਾ ਜੀ, ਆਖਰੀ ਖੈਮੇ ਦੇ ਦਰ 'ਤੇ ਆ ਕੇ ਖੜ ਗਏ। ਜਿਹੜੇ ਨਿੱਕੀਆਂ ਦਹੀਆਂ ਵਾਲੇ ਬੈਠੇ ਹੋ ਇਹ ਖੈਮੇ ਦੇ ਦਰ 'ਤੇ ਖੜੇ, ਇਹਦੀ ਚੰਦ ਸਾਲਾਂ ਦੀ ਬੱਚੀ ਹੈ ਜਿਹੜੀ ਮਾਂ ਕੋ ਹਾਲ ਬੈਠੀ ਦਿੰਦੀ, ਆਦੀ ਬੈਠੀ ਅੰਮਾ ਇਹ ਕੱਪੜੇ ਮੇਰੇ ਕੋ ਲੈ ਲਾ ਦਿੱਤੇ ਨੇ, ਇਹ ਦੁਰ ਮੇਰੇ ਕੋ ਮਾਸੂਮਾਂ ਦੀ ਮਾਂ ਦਿੱਤੇ ਨੇ। ਅੰਮਾ ਵੱਡੀਆਂ ਲਜਫਾਲ ਬੀਬੀਆਂ ਹਨ ਅਤੇ ਮਾਂ ਬੈਠੀ ਆਦਿਸ ਮੇਰਾ ਲਾਲ ਉੱਚਾ ਨਾ ਲਵਾ, ਤੈਨੂੰ ਪਿਓ ਉਹਨਾਂ ਦਾ ਦੁਸ਼ਮਣ ਮਤਾ ਮਾਰ ਛੋੜੀ, ਹੱਥ ਬੰਨ ਕੇ ਆਦੀ ਅੰਮਾ ਬੇਸ਼ੱਕ ਮੇਰੀ ਜ਼ਿੰਦਗੀ ਖਤਮ ਚ ਕਰੇ, ਅੰਮਾ ਸਾਡੇ ਅੱਗੋਂ ਸੱਚ ਨਿਸ ਬੋਲਾ, ਅੰਮਾ ਉਹ ਵਧੀਆ ਲਜਪਾਲ ਬੀਬੀਆਂ ਹਨ, ਅੰਮਾ ਮੇਰੇ ਵੰਜਣ ਦੀ ਦੇਰ ਆਈ, ਕੋਈ ਆਦੀ ਆ ਮਾਮੇ ਦੀ ਧੀ, ਕੋਈ ਆਦੀ ਆ ਚਾਚੇ ਦੀ ਧੀ। ਮੇਰੇ ਵਤਨ ਦੇ ਸਰਦਾਰੋ ਹੋਰ ਪਹਿਲੇ ਤੋਂ ਸੁਣਦਾ ਰਹੀ, ਹੁਣ ਇਵੇਂ ਜਿਵੇਂ ਛੇਕ ਦੋ ਪਾਣੀ ਆਉਂਦੇ ਬੱਚੀ ਦੇ ਕੋਲ ਆ ਕੇ ਪੁੱਛਦਾ, ਲਾਲ ਕਿਹਾ ਪਈ ਆਦੀਆਂ ਵੇ, ਬਾਬਾ ਕਤਲ ਕਰਾ ਭਾਈ ਇਮਰਾਨ ਤੇ ਭਾਵੇਂ ਛੋੜ ਦੇ, ਉਹਨਾਂ ਸ਼ਰੀਫਾਂ ਦੀ ਕਹਾਣੀ ਲੁਕਦੀ ਨਹੀਂ। ਆ ਗਏ ਰੋਵਣ ਦੇ ਮੌਸਮ ਤੇ ਇਸਤਕਬਾਲੀਆ ਮਜਲ ਸਨ ਪੰਜੀ ਤੋਂ ਬਾਅਦ, ਮੇਰੇ ਵਤਨ ਦੇ ਸਰਦਾਰੋ ਪਿਓ ਦੇ ਪਾਸੇ ਦੇਖ ਕੇ ਪਈ ਆਦੀ ਹੈ, ਬਾਬਾ ਅੱਜ ਸਾਕੂ ਕਰਬਲਾ ਕਿਤਵੀਂ ਰਾਤ ਏ, ਸਾਕੂ ਅੱਜ ਕਰਬਲਾ ਭਾਈ ਫਖਰ ਕਿਤਵੀਂ ਰਾਤ ਏ, ਫਰਮਾਇਆ ਮੇਰਾ ਲਾਲ ਨਾਵੀਂ ਰਾਤ ਏ, ਦੇਖ ਕੇ ਆਦੀ ਹੈ, ਬਾਬਾ ਮੈਂ ਤੇਰੇ ਤੋਂ ਰੁੱਸ ਪਈ ਹਾਂ, ਮੇਰਾ ਲਾਲ ਕਿਉਂ, ਬਾਬਾ ਤੈਂ ਦੱਸਾਂ ਨਹੀਂ ਤੇਰੀਆਂ ਭੇਣੀ ਨਾਲ ਏ ਨਾ, ਜਿੰਨਾ ਕੁ ਮੇਰੇ ਜੁਮਲੇ 'ਚ ਸਮਝ ਆਈ ਹੈ ਨੌਕਰਾਂ ਸਾਈਂ ਤੇਰੀਆਂ, ਹੋਰਾਂ ਤਾਂ ਕਹਾਣੀ ਖੋਲ ਬਾਬਾ ਕਿ ਦੱਸਾਂਵਾਂ। ਦੀਗਰ ਵੇਲੇ ਹੁਕਮ ਮਿਲਾ, ਜਰਨੈਲਾਂ ਦੀਆਂ ਧੀਆਂ ਦਰਿਆ ਦੀ ਕੰਧੀ 'ਤੇ ਮੰਨਣ, ਗੁਸਲ ਵੀ ਕਰਨ ਅਤੇ ਫਾਖਰਾ ਲਿਬਾਸ ਪਾਵੇ, ਕਿਉਂ ਜੋ ਕੱਲ੍ਹ ਸਾਡੀ ਫਤਿਹ ਦਾ ਦਿਹਾੜ ਹੈ। ਬਾਬਾ ਆਖਿਰ ਮੈਂ ਵੀ ਜਰਨੈਲ ਦੀ ਧੀ ਹੈ, ਮੈਂ ਆਪਣੀਆਂ ਸਿੰਘੀਆਂ ਦੇ ਇਕੱਠੇ ਗਈਆਂ, ਗੁਸਲ ਕੀਤਾ, ਵੱਤ ਵਾਪਸ ਪੈ ਆਉਂਦੇ ਆਸੇ, ਬਾਬਾ ਰਸਤਾ ਭੁੱਲੇ ਹੈ, ਕਾਲੀਆਂ ਕਨਾਤਾਂ ਦੇ ਨਾਲੋਂ ਗੁਜ਼ਰ ਪਿਆ ਥੀਂਦਾ ਹਾਂ, ਸਾਹਮਣੇ ਇੱਕ ਬੀਬੀ ਆਈ ਹੈ ਜਿਹਦਾ ਬਰਫ਼ ਤੋਂ ਜ਼ਿਆਦਾ ਸਫੈਦ ਸਾ ਰਹਾ, ਉਹਦੇ ਨਾਲ ਚੰਦ ਸਾਲਾਂ ਦੀ ਮਾਸੂਮ ਬੱਚੀ, ਆ ਬਾਬਾ ਸਾਡਾ ਰਾਹ ਰੋਕ ਕੇ ਆ ਕੇ ਪੁੱਛਣ ਨੇ ਤੁਹਾਡੇ 'ਚੋਂ ਹੋਰ ਦੀ ਧੀ ਕਿਹੜੀ ਏ। ਬਾਬਾ ਪਹਿਲੇ ਤਾਂ ਮੈਂ ਡਰ ਗਈ ਹਾਂ, ਤੂੰ ਜੋ ਆਦਾਵੇਂ ਸਾਡੇ ਦੁਸ਼ਮਣਾਂ ਦੇ ਖੈਮੇ ਨੇ, ਬਾਬਾ ਵੱਤ ਮੈਂ ਦਿਲ ਰੱਖੇ ਅਤੇ ਮੈਂ ਆ ਕੇ ਹੋਰ ਦੀ ਧੀ ਮੈਂ ਹਾਂ, ਬਾਬਾ ਮੇਰੇ ਆਖਣ ਦੀ ਦੇਰ ਆਈ, ਕੋਈ ਐਡੀ ਵੱਡੀ ਲਜਫਾਲ ਬੀਬੀ ਹਾਂ, ਮੈਂ ਕੋਈ ਸੀਨੇ ਨਾਲ ਲਾ ਕੇ ਆਦੀ ਆ ਹੋਰ ਬਚੜੇ ਦੀ ਧੀ ਆ, ਤੇ ਕੋਈ ਅੰਦਰ ਫੁੱਫੀਆਂ ਸਦੇਂਦੀਆਂ ਨੇ। ਬਾਬਾ ਮੈਂ ਤੁਰ ਪਈ ਹਾਂ, ਬਸ ਮੈਂ ਖੈਮੇ 'ਚ ਗਈ ਹਾਂ, ਬਾਬਾ ਮੇਰੇ ਖੈਮੇ 'ਚ ਵੰਜਣ ਦੀ ਦੇਰ ਆਈ, ਬਾਬਾ ਕੋਈ ਵਧੀਆ ਲਜਪਾਲ ਬੀਬੀਆਂ ਨੇ ਆਪਣੀ ਆਪਣੀ ਮਸਨਤ ਛੋੜ ਦਿੱਤੀ ਨੇ, ਕੋਈ ਆਦੀ ਆਹ ਚਾਚੇ ਦੀ ਧੀ, ਕੋਈ ਆਦੀ ਆਹ ਮਾਮੇ ਦੀ ਧੀ, ਵੱਤ ਮੇਰਾ ਲਾਲ। ਬਾਬਾ ਇੱਕ ਲਾਜ਼ਾ ਗੁਜ਼ਰੇ, ਮੈਂ ਟੁਰਨ ਲੱਗੀ ਹਾਂ, ਜਿਹੜੀ ਬੀਬੀ ਆਈ ਵੱਡੀ ਜਿਹਦਾ ਨਾਮ ਆ ਆਲੀਆ, ਮੇਰੇ ਪਾਸੇ ਦੇਖ ਕੇ ਆਦੀ ਅੱਜ ਤੂੰ ਮਦੀਨੇ ਆਵੇਂ ਆ ਤੇਰੇ ਆਵਣ ਦੇ ਮੁੱਲ ਪੋਵੇ ਨਾ, ਵੱਤ ਮੇਰਾ ਲਾਲ। ਬਾਬਾ ਮੈਂ ਟੁਰਨ ਲੱਗੀ ਹਾਂ, ਉਹ ਜਿਹੜੀ ਵੱਡੀ ਸੈਣਾ ਜਿਹਦਾ ਨਾਮ ਆਲੀਆ ਹਾ, ਬਾਬਾ ਉਹ ਇੱਕ ਚਾਦਰ ਵਿਛਾਈ ਏ, ਸਾਰੀਆਂ ਪਰਦਾਦਾਰਾਂ ਦੇ ਪਾਸੇ ਕੋਈ ਇਹ ਜਿਹੇ ਰੰਗ ਦਾ ਇਸ਼ਾਰਾ ਕੀਤਾ, ਬਾਬਾ ਕੋਈ ਕੰਨਾਂ 'ਚ ਲਹਾਵਣ ਪੈ ਗਈ ਏ, ਕੋਈ ਹੱਥਾਂ 'ਚ ਲਹਾਵਣ ਪੈ ਗਈ ਏ, ਜ਼ੇਵਰਾਂ ਦੀ ਗੱਠ ਬਣਾਈ ਇਸ ਮੇਰੇ ਸਾਹਮਣੇ ਗਿਣਾਈਏ, ਮੈਂ ਕੁਆ ਦੀ ਅੱਜ ਮਦੀਨੇ ਆਵੇਂ ਆ ਤੇਰੇ ਆਵਣ ਦੇ ਮੁੱਲ ਪੋਵੇ ਨਾ, ਤੂੰ ਤੱਡਣਾ ਹੀ ਏ ਜਦੋਂ ਮੈਂ ਗਰੀਬ ਹਾਂ, ਮੇਰੇ ਪਾਣੀ ਬੰਦੇ ਨੇ ਵੱਤ ਮੇਰਾ ਲਾਲ। ਬਾਬਾ ਮੈਂ ਟੁਰਨ ਲੱਗੀ ਹਾਂ, ਜਿਹੜੀ ਮੇਰੀ ਸਿੰਘੀ ਬੀਬੀ ਆਈ ਮੈਂ ਕੋ ਨਾਲ ਲਾਇਆ, ਉਸ ਮੈਂ ਕੁਆ ਦੀ ਚਾਚੇ ਹੋਰ ਦੀ ਦੀਨ ਸਾਫ ਨਹੀਂ ਵੀ ਕੀਤਾ, ਤੈ ਕੋ ਸੱਡਾ ਤਾਂ ਮੈਂ ਆ ਤੇ ਮੇਰੀ ਮਜਬੂਰੀ ਤਾਂ ਪੁੱਛੀ ਨਹੀਂ, ਮੈਂ ਕਿਹਾ ਦੱਸ ਮਾਸੂਮਾ। ਬਾਬਾ ਮੈਂ ਕੋ ਵੱਖਰੇ ਖੈਮੇ ਦੇ ਵਿੱਚ ਗਿਣ ਗਈ ਏ, ਨੌਕਰ ਨਾ ਚਾਚਾ ਲੱਖ ਦਫ਼ਾ ਖਾ, ਮੈਂ ਕੋ ਵੱਖਰੇ ਖੈਮੇ ਦੇ ਵਿੱਚ ਗਿਣ ਗਈ ਏ, ਬਾਬਾ ਮੈਂ ਮਰ ਮੰਜਾ ਮਨਜ਼ਰ ਮੈਂ ਦੇਖਾਂ, ਮੇਰਾ ਲਾਲ ਕਿਆ, ਬਾਬਾ ਮੈਂ ਬਣ ਕੇ ਡਿੱਠਾ ਵੱਖਰੇ ਖੈਮੇ ਦੇ ਵਿੱਚ ਇੱਕ ਪੀਂਘਾ ਡੋਇਆ,
ਉਹ ਪਿੰਗੇ ਦੇ ਉੱਤੇ ਕਪੜਾ ਬਾਬਾ ਕਪੜਾ ਹਟਾਇਆ ਇੱਕ ਕੰਮ ਸਿੰਨ ਬੱਚਾ ਸੁੱਤਾ ਹੋਇਆ ਉਹਦੀ ਕਰਵਟ ਤਬਦੀਲ ਕਰਕੇ ਆਦੀ ਅਸਗਰ ਵੀਰ ਹੁਣ ਪਾਣੀ ਮੰਗ ਦਰਿਆਵਾਂ ਦੇ ਮਾਲਕ ਦੀ ਧੀ ਆਈ ਖੜੀ ਆਈ ਹੁਣ ਪਾਣੀ ਮੰਗ ਦਰਿਆਵਾਂ ਦੇ ਮਾਲਕ ਦੀ ਧੀ ਮਿਲਣ ਆਈ ਖੜੀ ਆਈ